पंजाब सरकार मुर्दाबाद। नरेगा कर्मचारी यूनियन की मंगा लैके हड़ताल 7 दिन भी जारी रही। सरकार ने 4.5 साल में झूठे लाए, लारियां की पंड शुक्रवार को जिला सदर मुकामा से फूकी जाएगी। हुण खबर विस्तार नाल। पेंडू विकास और पंचायत विभाग दिन कंट्रैक्ट से ड्यूटी कर रहे नरेगा मुलाजमान वालों अपन सेवावान पंचायत विभाग में रैगुलर करवाने की गई हड़ताल फाजिलका जलालाबाद अरनीवाला खुइयां सर्वर 7वें दिन भी जारी रही। प्रेस में बयान जारी करद सूबा जनरल सकत्र अमृतपाल सिंह, जिला प्रधान सनी कुमार, ब्लाक प्रधान फाजिलका विक्रम कुमार, ब्लाक प्रधान जलालाबाद बलदेव सिंह ने दसिया कि पिछले वित्तीय 4 सालों दौरान पंजाब सरकार ने पेंडू विकास लिए 1 आना नहीं खर्चा। पिंडा का समुचा विभाग नरेगा तहत होया है। लंघे वित्तीय साल दौरान नरेगा मुलाजमान ने लगभग 1600 करोड़ रुपए खर्च के पिंडा की आर्थिक और भौतिक दशा सुधार दी है, जिस सदका अज सरकार के मंत्री और विधायक पिंड जान जोगे रह गए हैं। पर पिंडा के 16 लाख मजदूरों रोज़गार मुहैया करवाने वाले नरेगा मुलाजम अज बेरोजगार हैं। अगे जानकारी देंदे नरेगा कर्मचारी यूनियन के आगुआ ने दसा कि पिछले 4 सालों तो नरेगा मुलाजमान लगातार सरकार वालों लारिया विच रखा जा रहा है। उन्हां पासों आगुआ ने कह के सत्ता विच आने तो पहला कांग्रेस पार्टी वालों एक मैनीफेस्टो जारी किया गया सी, जिस विच किसानां मजदूरां मुलाजमान बेरोजगारां नौजवानां ते आम वर्ग के लोगों नाल वादे किए सन कि किसानां दा हर तरह का कर्जा माफ, बेरोजगार नौजवानों नाल घर घर नौकरी ते भत्ता देने का वादा, उस तरह ही कच्चे मुलाजमान नूं पहली कैबिनेट विच पक्का करन दा वादा ते रैगुलर मुलाजमान नाल भी वादा। गरीब लोगों नूं सस्ते राशन विच आटा दाल दे नाल चाह पत्ती दे देसी घ्यो देने का वादा ते नशे नूं 4 हफ्ते विच खत्म करन दा वादा भी किया गया सी, पर उन्हां विचों एक भी वादा पूरा नहीं किया गया। अज समूह मनरेगा मुलाजम पूरे पंजाब दे विच जिहड़ा ब्लॉक पद्धर तो जिहड़ी हड़ताल आ जी 7वें दिन च दाखल हो गई है, जिथे ठेका मुलाजम दे विच जिहड़े मनरेगा मुलाजमां च वड्डा रोस पाया जा रहा है कि कैप्टन सरकार ने सत्ता दे विच आउण तों पहला वादा कीता सी कि असीं कच्चे मुलाजमां नूं पक्का करांगे, पर ओह एक झूठा लारा ही साबित होया। जिथे अज पूरे पंजाब दे विच मनरेगा मुलाजमां तहत जिहड़े वड्डे पद्धर ते 1600 करोड़ रुपये पिछले वित्तीय साल दे विच खर्च कीता गया सी, जिस दे कारण कांग्रसी लीडर ਪਿੰਡਾਂ ਦੇ ਵਿੱਚ ਨਿਕਲਣ ਨੂੰ ਹੋਏ ਸੀ, ਭਾਵੇਂ ਉਹ ਪਾਰਕ ਹੋਣ, ਸਟੇਡੀਅਮ ਹੋਣ ਜਾਂ ਸੜਕਾਂ ਹੋਣ, ਤਾਂ ਉਹ ਸਾਰੇ ਸਮੂਹ ਕੰਮ ਜਿਹੜੇ ਮਨਰੇਗਾ ਸਕੀਮ ਤਹਿਤ ਹੀ ਕਰਵਾਏ ਗਏ ਸੀ। ਪਰ ਅੱਜ ਮਨਰੇਗਾ ਮੁਲਾਜ਼ਮਾਂ ਨੂੰ ਜਿਹੜਾ ਕੈਪਟਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪਹਿਲੀ ਕੈਬਨਿਟ 'ਚ ਪੱਕਾ ਕਰਾਂਗੇ, ਪਰ 4.5 ਸਾਲ ਬੀਤਣ ਤੋਂ ਬਾਅਦ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ, ਜਿਸ ਦੇ ਰੋਸ ਵਜੋਂ ਮਨਰੇਗਾ ਮੁਲਾਜ਼ਮ ਪਿਛਲੀ 9 ਤਰੀਕ ਤੋਂ ਹੜਤਾਲ 'ਤੇ ਨੇ, ਜੋ ਅੱਜ 7ਵੇਂ ਦਿਨ 'ਚ ਦਾਖਲ ਹੋ ਗਈ ਹੈ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੱਲ੍ਹ ਹੀ ਜਿਹੜੇ ਇਹਨਾਂ ਦੇ ਝੂਠੇ ਲਾਰਿਆਂ ਦੀ ਪੰਡ ਹੈ ਜ਼ਿਲ੍ਹਾ ਸਦਰ ਮੁਕਾਮਾਂ 'ਤੇ ਉਹ ਸਾੜੀਆਂ ਜਾਣਗੀਆਂ। ਦੂਜੇ ਪਾਸੇ ਜਿੱਥੇ ਠੇਕਾ ਮੁਲਾਜ਼ਮ ਇਸ ਪੱਧਰ 'ਤੇ ਲੜਾਈ ਲੜ ਰਹੇ ਨੇ, ਉੱਥੇ ਰੈਗੂਲਰ ਮੁਲਾਜ਼ਮ ਵੀ ਜਿਹੜੇ ਉਹ ਮੈਦਾਨ 'ਚ ਕੁੱਦੇ ਹੋਏ ਨੇ। ਉਹਨਾਂ ਦਾ ਭਾਵੇਂ 6ਵਾਂ ਪੇ ਕਮਿਸ਼ਨ ਦੀ ਜਿਹੜੀ ਮੰਗ ਹੋਵੇ ਜਾਂ ਕੋਈ ਹੋਰ ਉਹਨਾਂ ਦੀਆਂ ਮੰਗਾਂ ਹੋਣ, ਪੰਚਾਇਤੀ ਵਿਭਾਗ ਤਾਂ ਜਿਹੜਾ ਪੂਰੀ ਤਰ੍ਹਾਂ BDPO ਸਹਿਬਾਨ ਵੀ ਸਾਡੇ ਪੰਚਾਇਤ ਸੈਕਟਰੀ ਵੀਡੀਓ ਅਤੇ ਉਸ ਤੋਂ ਇਲਾਵਾ DDPO ਸਹਿਬਾਨ ਵੀ ਸਾਰੇ ਸਮੂਹ ਜਿਹੜਾ ਕੇਡਰ ਹੈ ਉਹ ਹੜਤਾਲ 'ਤੇ ਹੈ, ਅਤੇ ਜਿਹਦਾ ਆਉਣ ਵਾਲਾ ਨਤੀਜਾ ਹੈ ਕੈਪਟਨ ਸਰਕਾਰ ਨੂੰ ਭੁਗਤਣਾ ਪਏਗਾ। ਜਿਹੜਾ ਦੁਬਾਰਾ ਸੱਤਾ ਦੇ ਵਿੱਚ ਆਉਣ ਦਾ ਜਿਹੜਾ ਇਹਨਾਂ ਨੇ ਇੱਕ ਸੱਤਾ ਦਾ ਨਸ਼ਾ ਲੱਗਿਆ ਕਿ ਅਸੀਂ ਦੁਬਾਰਾ ਫਿਰ ਕਾਂਗਰਸ ਸਰਕਾਰ ਸੱਤਾ 'ਚ ਆਏਗੀ, ਜੇ ਇੱਦਾਂ ਹੀ ਮੁਲਾਜ਼ਮਾਂ ਦਾ ਘਾਣ ਕਰਦੇ ਰਹੇ ਤਾਂ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੱਤਾ 'ਚ ਆਉਣ ਜੋਗੇ ਰਹਿਣਗੇ। ਉੱਥੇ ਜੇ ਇਹ ਮੁਲਾਜ਼ਮਾਂ ਨੂੰ ਰੈਗੂਲਰ ਨਾ ਕੀਤਾ ਗਿਆ ਤਾਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਥੱਲੇ ਜਲਦੀ ਹੀ ਜਿਹੜੇ ਤਕੜੇ ਅਤੇ ਕਰੜੇ ਸੰਘਰਸ਼ ਲਿਖੇ ਜਾਣਗੇ, ਜਿਨ੍ਹਾਂ ਦਾ ਨਤੀਜਾ ਸਰਕਾਰ ਨੂੰ ਭੁਗਤਣਾ ਪਏਗਾ। ਮੇਰਾ ਨਾਂ ਜੀ ਸਨੀ ਕੁਮਾਰ, ਨਰੇਗਾ ਕਰਮਚਾਰੀ ਯੂਨੀਅਨ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਸਾਡੀ ਜਿਹੜੀ ਹੜਤਾਲ ਹੈ ਉਹ ਅੱਜ 7ਵੇਂ ਦਿਨ ਦੇ ਵਿੱਚ ਦਾਖਲ ਹੋ ਗਈ ਹੈ। ਸਰਕਾਰ ਵੱਲੋਂ ਅਜੇ 7 ਦਿਨਾਂ ਦੇ ਵਿੱਚ ਸਰਕਾਰ ਵੱਲੋਂ ਸਾਡੀਆਂ ਮੰਗਾਂ ਪ੍ਰਤੀ ਕੋਈ ਵੀ ਰਿਸਪੋਂਸ ਜਿਹੜਾ ਉਹ ਅਜੇ ਤੱਕ ਦਿਖਾਈ ਨਹੀਂ ਦੇ ਰਿਹਾ। ਹੁਣ ਤੁਹਾਡਾ ਕੀ ਸੰਘਰਸ਼ ਰਹੂਗਾ? ਸਾਡੇ ਜਿਹੜੇ ਆਉਣ ਵਾਲੇ ਉਲੀਕੇ ਹੋਏ ਪ੍ਰੋਗਰਾਮ ਨੇ, ਕੱਲ੍ਹ ਨੂੰ ਅਸੀਂ ਜਿਹੜੇ ਸਰਕਾਰ ਦੇ ਹੈੱਡ ਜ਼ਿਲ੍ਹਾ ਸਦਰ ਮੁਕਾਮਾਂ ਦੇ ਉੱਤੇ ਸਰਕਾਰ ਦੇ ਜਿਹੜੇ ਲਾਰਿਆਂ ਦੀ ਜਿਹੜੀ ਪੰਡ ਹੈ ਉਹ ਅਸੀਂ ਬਾਜ਼ਾਰਾਂ ਦੇ ਵਿੱਚੋਂ ਮਾਰਚ ਕਰਦੇ ਹੋਏ DC ਦਫ਼ਤਰ ਦੇ ਬਾਹਰ ਉਹਨੂੰ ਅੱਗ ਲਾਵਾਂਗੇ, ਅਗਨ ਭੇਟ ਕਰਾਂਗੇ ਉਹਨੂੰ, ਅਤੇ ਲੋਕਾਂ ਨੂੰ ਇਹਨਾਂ ਬਾਰੇ ਦੱਸਾਂਗੇ ਕਿ ਇਹਨਾਂ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨੂੰ ਕੀ ਵਾਅਦੇ ਕੀਤੇ ਸੀ, ਅਤੇ ਅੱਜ 4.5 ਸਾਲ ਬੀਤਣ ਦੇ ਬਾਵਜੂਦ ਵੀ ਇਹਨਾਂ ਨੇ ਆਪਦੇ ਵਾਅਦੇ ਜਿਹੜੇ ਆ ਉਹ ਪੂਰੇ ਨਹੀਂ ਕੀਤੇ। ਅਜੇ ਵੀ ਜਿਹੜੇ ਜੁਮਲੇ ਬਣਾ ਰਹੇ ਨੇ ਸਰਕਾਰ ਦੁਬਾਰਾ ਬਣਾਉਣ ਦੇ ਲਈ, ਲੋਕਾਂ ਨੂੰ ਝੂਠੇ ਵਾਅਦੇ, ਝੂਠੀਆਂ ਗੱਲਾਂ ਕਰਕੇ, ਮਿਸਗਾਈਡ ਕਰਕੇ ਆਪਦੀ ਸਰਕਾਰ ਬਣਾਉਣ ਦੀ ਜਿਹੜੀ ਸੋਚ ਰਹੀ ਹੈ ਉਹਨੂੰ ਅਸੀਂ ਇਹਨਾਂ ਦਾ ਜਿਹੜਾ ਮਨਸੂਬਾ ਉਹਨੂੰ ਨਾਕਾਮ ਕਰ ਰਹੇ ਹਾਂ। ਜੇ ਤੁਹਾਡੇ ਇਸ ਅਰਥੀ ਫੂਕ ਤੋਂ ਬਾਅਦ ਵੀ ਜੇ ਮੰਗਾਂ ਨਹੀਂ ਮੰਨਦੀਆਂ ਫਿਰ ਅਗਲਾ ਸਟੈਪ ਕੀ ਹੋਏਗਾ? ਅਗਲਾ ਸਟੈਪ ਸਾਡਾ 22 ਤਰੀਕ ਨੂੰ ਜ਼ਿਲ੍ਹਾ ਮੋਹਾਲੀ ਦੇ ਵਿੱਚ ਜਿਹੜਾ ਉੱਥੋਂ ਦਾ ਪ੍ਰੋਗਰਾਮ ਹੈ ਪੂਰੇ ਪੰਜਾਬ ਦਾ, ਇਹ ਪ੍ਰੋਗਰਾਮ ਉੱਥੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਨੇ ਉੱਥੇ ਪੂਰੀ ਮੀਟਿੰਗ ਦੇ ਵਿੱਚ ਪੂਰੇ ਫੈਸਲੇ ਨਹੀਂ ਹੁੰਦੇ।
ਇਹ ਜਿਹੜੀ ਹੜਤਾਲ ਤੁਹਾਡੀ ਕਿਸ ਕਿਸ ਏਰੀਆ ਚੱਲਦੀ ਹੈ? ਇਹ ਹੜਤਾਲ ਜਿਹੜੀ ਹੈ ਸਾਡੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਅਜੇ ਤੱਕ ਜਿਹੜੀ ਪੂਰੇ ਪੰਜਾਬ ਦੇ ਵਿੱਚ ਬਲਾਕ ਪੱਧਰ ਤੇ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਿਲ੍ਹਾ ਪੱਧਰ ਤੇ ਸਟੇਟ ਪੱਧਰ ਤੇ ਵੀ ਜਾਏਗੀ।